ਲਓ ਜੀ ਕਰੋ ਚੈੱਕ PV36 1256। ਇਹ ਮੋਟਰਸਾਈਕਲ ਆਪਣੇ ਕੋਲ ਨੂਰਪੁਰ ਬੇਤੀਆਂ ਤੋਂ ਆਇਆ ਜੀ। ਕੀ ਪ੍ਰੋਬਲਮ ਲੈ ਕੇ ਆਇਆ ਵੀਰ ਹੋਣੀ ਅੱਜ ਤੁਹਾਨੂੰ ਦੱਸਦੇ ਆ ਜੀ ਨੌਲੇਜ ਵਾਸਤੇ। ਜਦੋਂ ਸਟਾਰਟ ਕਰ ਲੈਂਦੇ ਆ ਤਾਂ ਟਿਕ ਟਿਕ ਦੀ ਕਾਫੀ ਸਾਊਂਡ ਆ ਰਹੀ ਹੈ ਇਹਦੇ ਚੋਂ। ਲਓ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਵਾਉਂਦੇ ਆ, ਕਰਿਓ ਜੀ ਚੈੱਕ। ਬਹੁਤ ਜ਼ਿਆਦਾ ਕਲਕਲ ਟਿਕ ਟਿਕ ਕਰ ਰਿਹਾ ਹੈ, ਚੈੱਕ ਕਰ ਸਕਦੇ ਹੋ ਵੀਡੀਓ 'ਚ। ਤੇ ਬਾਈ ਜੀ ਉਹਨੇ ਆਪਣੀ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਸੀਗੇ ਤਾਂ ਕਰਕੇ ਆਪਣੇ ਕੋਲ ਲੈ ਕੇ ਆਏ ਨੇ। ਹੁਣ ਇਹਦੀ ਜਿਹੜੀ ਟਿਕ ਟਿਕ ਦੀ ਸਾਊਂਡ ਆ ਇਹ ਆਪਾਂ ਸੈੱਟ ਕਰਨੀ ਹੈ ਜੀ। ਤੇ ਇੱਕ ਮੁਰਲੇ ਸ਼ੌਕਰ ਭਰਨੇ ਆ, ਸਰਵਿਸ ਕਰਨੀ ਹੈ ਤੇ ਐਵਰੇਜ ਸੈੱਟ ਕਰਨੀ ਹੈ, ਲੀਕਿੰਗਾਂ ਸ਼ੀਕਿੰਗਾਂ ਇਹ ਚੱਕਣੀ ਹੈ ਜੀ। ਠੀਕ ਹੈ ਜੀ, ਮਤਲਬ ਸਾਰੇ ਦੀ ਹੱਥ ਫੇਰਨਾ ਮੋਟਰਸਾਈਕਲ ਤੇ। ਤੇ ਹੁਣ ਇਹਦੀ ਖੋਲਣ ਦਾ ਕੰਮ ਕਰਦੇ ਆ ਜੀ ਸਟਾਰਟ। ਤੇ ਨੈਕਸਟ ਵੀਡੀਓ 'ਚ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਵਾਉਂਦੇ ਆ ਜੀ। ਥੈਂਕ ਯੂ ਵੈਰੀ ਮਚ।